या कोई मर्जी बना लो जी, दाल सब्जी कोई कड़ाह कड़ू बना, कुछ मर्जी बना लो। चाह वास्ते है जी? तैयार करते हैं लंगर नहीं हो सकता नहीं बड़ी गिनती च नहीं हो सकता थोड़े काम लई हो सकता छेती हो जाता छेती किड्डे वड्डे वड्डे जड़े देगे है तो इन्हों के ही जोड़ा है सब्जी होर जड़िया चीज़ा जड़िया है लंगर की जड़ी हैगी वो इतने जड़िया है तैयार हो गया। अज तो सारी रात चलेगा जी, तैयारी करा जी अच्छ सारी रात। हाँ जी कल फिर वरतावे जी। जो इतने रसदा वो परिवार वालों भेजी गई है ते श्रोमणी गुरुद्वारा प्रबंधक कमेटी बड़े बड़े प्रबंध करती है। परिवार ने अपील की सी भी जिहड़ा यह प्रबंध आ बरतावन दा बनाउन दा श्रोमणी गुरुद्वारा प्रबंधक कमेटी करे। सो असीं मानसा दी अनाज मंडी दे उस शैड दे विच खड़े हैं जिथे कल सिद्धू मूसेवाला दे नमित रखे गए पाठ दा जिथे भोग पाया जाएगा अंतिम अरदास होगी उस तो बाद जिहड़ी है लंगर की जिहड़ी सेवा होगी। तो उन्हूं दिखा दिंदे हैं कि किस तरह के नाल तैयारियां जिहड़ियां इत्थे हो रही है पट्ठी जिहड़ी तैयार हो रही है देख सकते हो कि किस तरह के नाल जिहड़े हैगे नौजवान जिहड़े काम कर रहे हैगे सारे किस तरह के तुसीं देख सकते हो कि इट्टा जड़िया है खुद जी ट्राली के जड़िया इतने लैके आए हैगे तो इतने जी सेवा जी चल रही हैगी इतने पूरे तो तुसू होर भी जड़िया चीज़ा किस तरह की जी तैयारी चल रही है लंगर न लैके कल जो है सिद्धू मूसेवाले के नमें जरा श्रद्धांजलि होगी उस तो बाद जी लंगर की जी सेवा होगी वो तुम्हें दिखा देने कि किस तरह के नाल एस जी पी सी वालों जे है इतनी तैयारी की जा रही हैगी। सत श्रीकाल भाई जी, किस तरह की जी तैयारी चल रही है जी, किन्ने लोग की चीज़ा जी इतने? तैयारी पूरी चल रही है जी। अच्छा जी। लोग काफ़ी आउणगे जी। हाँ जी वधिया चल रहा है अजे तक तो सवेर तक सारी तैयारी हो जाएगी। किन्ना आइडिया जी किन्ने लोगों वास्ते जी संगत जी आऊगी? संगत काफ़ी है जी जिन्नी भी संगत आई सारी तैयारी पूरी है जी। वो तुहानू तस्वीर असीं उस पंडाल दियां दिखा रहे हैं जिथे जिहड़ा है लंगर की जी है लंगर जरा तैयार हो रहा है तुम देख सकते हो कि किस तरह सिंह साहब जड़े है तैयारी जी कर रहे हैं तो होर भी दिखावे मशीन भी दिखावे जिदे आटा आटा गुन्न वाली जी मशीन भी तुम्हें दिखावे आटा गुन्या जाएगा जिथे जड़े फुलके जड़े है लंगर जरा इतने तैयार होगा देख सकते हो कि किस तरह के नाल जी है कल की जी इतने तैयारी जी हो चुकी हैगी पूरी की पूरी संगत जड़िया बड़िया दूरों दूरों आई है जी सेवा जड़े कर रहे हैं। कितों कितों आए बाबा जी? ये बाबा जी अपने जोड़े आए ने अपने लुधियाने तो आए ने अपने अपने लांगरी ने सेवादार ने अपने बाबे ने। हाँ जी कार सेवा बाबा हरबंस सिंह दिल्ली वाले जी। अच्छा किन्ने किन्ने आए है जी सारे? हाँ जी दो गड्डिया भाई आई हैं देखो बाहर खड़ी हुई है जी लांगरी लेके आए ने अपना। अच्छा हाँ जी बाकी जो समान है जो लंगर लुंगर का वो बाकी कमेटियां अपने लंग अपने जो अपना बैलर है जी आप बनाने वास्ते इन्होंने सद्या जी। हाँ जी हाँ जी ये बनाने वास्ते जी लंगर। हाँ जी हाँ जी जो मर्जी बनवा लो जी। अच्छा दाल सब्जी अपना खीर चावल वगैरह। अच्छा हाँ जी अच्छा सब्जी वास्ते है। हाँ जी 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 कितना टाइम लगता है इधर जो बनाने की बात करिए तो आप ओ पता आधा घंटा लगता है जी मर्जी। हाँ जी आधा घंटा मसी लगता जी। अच्छा इधर हाँ जी हाँ जी हूँ बस तैयार करता जिधर जाए जब गैस बन गई जी जब तैयार है जी बस। हाँ जी हाँ जी अपने खन्ने तो आए जी। हाँ छे पिंड तो आए जी खन्ने को खन्ने तो 7 किलोमीटर है जी। हाँ जी देखा कि किस तरह नाल जड़ा है इतने जो काम चल रहा है कल जड़ा है लंगर की लोग जड़े आने
ਸ਼ਰਧਾਂ ਜਿਹੜੇ ਪ੍ਰਸ਼ੰਸਕ ਜਿਹੜੇ ਹੈਗੇ ਸਿੱਧੂ ਮੂਸੇਵਾਲਾ ਦੇ ਜਿਹੜੇ ਹੈਗੇ ਉਹ ਇੱਥੇ ਨਵੀਂ ਸ਼ਰਧਾਂਜਲੀ ਪ੍ਰੋਗਰਾਮ ਤੇ ਪਹੁੰਚਣਗੇ ਔਰ ਦੇਖ ਸਕਦੇ ਹੋਗੇ ਕਿਸ ਤਰ੍ਹਾਂ ਦੇ ਨਾਲ ਹਰੀ ਜਿਹੜੀ ਹੈਗੀ ਮਿਰਚਾਂ ਨੂੰ ਜਿਹੜਾ ਹੈਗਾ ਪਿਸਿਆ ਜਾ ਰਿਹਾ ਹੈਗਾ ਇਹ ਮਸਾਲੇ ਵਾਸਤੇ ਇਹ ਤੇ ਇਹਦੇ ਨਾਲ ਕੰਮ ਈਜ਼ੀਲੀ ਹੋ ਜਾਂਦਾ ਜੀ ਜਲਦੀ ਹੋ ਜਾਂਦਾ ਹਾਂਜੀ ਉਹਦਾ ਕੁੰਡਾ ਕੰਮ ਆਉਂਦਾ ਉਹਦੇ ਨਾਲ ਫਿਰ ਐਡੀ ਵੱਡੀ ਜਦੋਂ ਹੁੰਦਾ ਹੈ ਜਦੋਂ ਸੰਗਤ ਵਾਸਤੇ ਤਿਆਰ ਕਰਦੇ ਹਾਂ ਆਪਾਂ ਲੰਗਰ ਉਹਦੇ ਵਿੱਚ ਨਹੀਂ ਹੋ ਸਕਦਾ ਵੱਡੀ ਗਿਣਤੀ ਦੇ ਵਿੱਚ ਨਾ ਨਹੀਂ ਵੱਡੀ ਗਿਣਤੀ 'ਚ ਨਹੀਂ ਜੀ ਹੋ ਸਕਦਾ ਥੋੜ੍ਹੇ ਕੰਮ ਲਈ ਹੋ ਸਕਦਾ ਇਹਦੇ ਨਾਲ ਹਾਂਜੀ ਇਹਦੇ ਨਾਲ ਛੇਤੀ ਹੋ ਜਾਂਦਾ ਕੰਮ ਛੇਤੀ ਨੂੰ ਹਾਂਜੀ ਹਾਂਜੀ ਠੀਕ ਹੈ ਹਾਂ ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਇੱਥੇ ਮਸਾਲਾ ਜਿਹੜਾ ਹੈਗਾ ਤਿਆਰ ਕੀਤਾ ਜਾ ਰਿਹਾ ਜੀ ਇੱਕ ਆਪਾਂ ਉਹ ਕਰਨਾ ਚਾਹੁੰਦੇ ਵੀ ਜਿੱਦਾਂ ਬੋਲੋ ਸਿੱਧੂ ਸਾਹਿਬ ਜੀ ਦਾ ਮਤਲਬ ਦੇਖਣਾ ਚਾਹੀਦਾ ਅਸਲ 'ਚ ਬਹੁਤ ਮਾੜੀ ਹੋਈ ਹੈ ਜੀ ਹਾਂਜੀ ਹਾਂਜੀ ਠੀਕ ਬਹੁਤ ਮਤਲਬ ਪੂਰੇ ਪੰਜਾਬ ਸੰਗਤ ਦੇ ਵਿੱਚ ਨਾ ਬਹੁਤ ਜ਼ਿਆਦਾ ਮਤਲਬ ਬਹੁਤ ਮਾੜੀ ਦੁੱਖ ਹੋਇਆ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਸਾਰਿਆਂ ਨੂੰ ਦੁੱਖ ਹਾਂਜੀ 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 ਇਸੇ ਕਰਕੇ ਸੇਵਾ ਤੇ ਆਏ ਹੋ ਕਿ ਚਲੋ ਉਹਨਾਂ ਨੂੰ ਇੱਕ ਸ਼ਰਧਾਂਜਲੀ ਹਾਂਜੀ ਹਾਂਜੀ ਬਿਲਕੁਲ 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 ਹਾਂ ਸੋ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਕੱਲ ਜਿਸ ਤਰ੍ਹਾਂ ਦੇ ਨਾਲ ਜਿਹੜਾ ਸਿੱਧੂ ਮੂਸੇਵਾਲਾ ਦੇ ਨਮਿਤ ਜਿਹੜਾ ਰੱਖਿਆ ਗਿਆ ਹੈਗਾ ਪਾਠ ਦਾ ਜਿਹੜਾ ਭੋਗ ਪਾਇਆ ਜਾਵੇਗਾ ਉਸ ਤੋਂ ਬਾਅਦ ਅੰਤਿਮ ਅਰਦਾਸ ਹੋਵੇਗੀ ਉਸ ਤੋਂ ਬਾਅਦ ਸ਼ਰਧਾਂਜਲੀ ਜਿਹੜੀ ਦਿੱਤੀ ਜਾਵੇਗੀ ਉਸ ਤੋਂ ਬਾਅਦ ਜਿਹੜਾ ਹੈਗਾ ਆਈ ਹੋਈ ਜਿੰਨੀ ਵੀ ਸੰਗਤ ਹੈਗੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈਗੀ ਉਸ ਦੇ ਲਈ ਜਿਹੜਾ ਹੈਗਾ ਲੰਗਰ ਜਿਹੜਾ ਤਿਆਰ ਕੀਤਾ ਜਾ ਰਿਹਾ ਹੈਗਾ ਤਾਂ ਜੋ ਵੀ ਜੀਵ ਜਿਹੜਾ ਹੈਗਾ ਉੱਥੇ ਆਵੇ ਜੋ ਵੀ ਪ੍ਰਸ਼ੰਸਕ ਜਿਹੜਾ ਉਹਨਾਂ ਦਾ ਆਵੇ ਹੈਗਾ ਆਵੇ ਉਹਨਾਂ ਨੂੰ ਜਿਹੜਾ ਹੈਗਾ ਲੰਗਰ ਜਿਹੜਾ ਹੈਗਾ ਬਿਲਕੁਲ ਲੰਗਰ ਜ਼ਰੂਰ ਛੱਕ ਕੇ ਜਾਣ ਤੁਹਾਨੂੰ ਦਿਖਾ ਦਿੰਦੇ ਦੇਗੇ ਕਿੱਡੇ ਵੱਡੇ ਵੱਡੇ ਜਿਹੜੇ ਦੇਗੇ ਹੈ ਅਤੇ ਇਹਨਾਂ ਦੇ ਵਿੱਚ ਹੀ ਜਿਹੜਾ ਹੈਗਾ ਸਬਜ਼ੀ ਹੋਰ ਜਿਹੜੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਲੰਗਰ ਦੀ ਜਿਹੜੀ ਹੈਗੀ ਉਹ ਇੱਥੇ ਜਿਹੜੀਆਂ ਹੈਗੀਆਂ ਤਿਆਰ ਹੋਣਗੀਆਂ ਸੇਵਾਦਾਰ ਜਿਹੜੇ ਹੈਗੇ ਉਹ ਪੂਰੀ ਤਨਦੇਈ ਦੇ ਨਾਲ ਜਿਹੜਾ ਇੱਥੇ ਲੱਗੇ ਹੋਏ ਆ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਚਾਹ ਜਿਹੜੀ ਫਿਲਹਾਲ ਤਿਆਰ ਹੋ ਰਹੀ ਹੈ ਇਹ ਜਿਹੜੀ ਚਾਹ ਹੈਗੀ ਫਿਲਹਾਲ ਜਿਹੜੇ ਹੈਗੇ ਇੱਥੇ ਜੋ ਵੀ ਜਿਹੜੇ ਸੇਵਾਦਾਰ ਹੈਗੇ ਉਹਨਾਂ ਵਾਸਤੇ ਤਿਆਰ ਹੋ ਰਹੀ ਹੈ ਤਾਂ ਜੋ ਉਹਨਾਂ ਨੂੰ ਚਾਹ ਜਿਹੜੀ ਪਿਆਈ ਜਾ ਸਕੇ ਚਾਹ ਤਿਆਰ ਹੋ ਰਹੀ ਹੈ ਜੀ ਇਹ ਸੇਵਾਦਾਰਾਂ ਵਾਸਤੇ ਹਾਂਜੀ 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 ਉਹ ਵੀ ਸੇਵਾਦਾਰਾਂ ਵਾਸਤੇ ਜੀ ਹਾਂਜੀ ਹਾਂਜੀ ਜਿਹੜੇ ਕੋਈ ਸੇਵਾਦਾਰ ਇੱਥੇ ਕੋਈ ਸੇਵਾਦਾਰ ਜਾਂ ਪ੍ਰਸ਼ਾਸਨ ਦੇ ਕੋਈ ਲੋਕ ਲੱਗੇ ਨੇ ਉਹਨਾਂ ਵਾਸਤੇ ਸਾਰਿਆਂ ਵਾਸਤੇ ਚਾਹ ਤਿਆਰ ਕਰਦਾ ਕਦੋਂ ਆਏ ਸੀ ਇੱਥੇ ਭਾਈ ਅਸੀਂ ਅੱਜ ਸਵੇਰ ਦੀ ਆਏ ਹਾਂ ਬਾਈ ਅੱਛਾ ਹਾਂ 10-11 ਵਜੇ ਦੇ ਆਏ ਹੋਏ ਹਾਂ ਜੀ ਲੰਗਰ ਪਾਣੀ ਦੇ ਪ੍ਰਬੰਧ ਵਾਸਤੇ ਉਹ ਕਰ ਰਹੇ ਹਾਂ ਉਸ ਤੇ ਕਾਫੀ ਅੱਡ ਅੱਡ ਥਾਵਾਂ ਤੋਂ ਆਏ ਹਾਂਜੀ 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 ਅਲੱਗ ਅਲੱਗ ਗੁਰਦੁਆਰਾ ਸਾਹਿਬ ਤੋਂ ਆਏ ਅਲੱਗ ਅਲੱਗ ਹਾਂਜੀ ਸੋ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਜਿੱਥੇ ਲੰਗਰ ਜਿਹੜਾ ਤਿਆਰ ਹੋ ਰਿਹਾ ਹੈਗਾ ਕੱਲ੍ਹ ਜਿਹੜਾ ਸਿੱਧੂ ਮੂਸੇਵਾਲਾ ਦੇ ਨਮਿਤ ਜਿਹੜਾ ਪਾਠ ਰੱਖਿਆ ਗਿਆ ਹੈਗਾ ਉਸ ਤੋਂ ਬਾਅਦ ਜਿਹੜਾ ਆਈ ਹੋਈ ਸੰਗਤਾਂ ਨੂੰ ਜਿਹੜਾ ਹੈਗਾ ਇੱਥੇ ਲੰਗਰ ਜਿਹੜਾ ਛਕਾਇਆ ਜਾਵੇਗਾ ਤੁਸੀਂ ਤਸਵੀਰਾਂ ਜਿਹੜੀਆਂ ਸਾਫ਼ ਤੌਰ 'ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਰ ਵਰਗ ਦੇ ਲੋਕ ਹੈ ਚਾਹੇ ਉਹ ਨੌਜਵਾਨ ਹੈ ਚਾਹੇ ਉਹ ਵੱਡੀ ਉਮਰ ਦੇ ਲੋਕ ਹੈ ਉਹ ਸਾਰੇ ਇਸ ਸੇਵਾ ਨੂੰ ਜਿਹੜਾ ਨਿਭਾ ਰਹੇ ਹੈਗੇ ਅਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਸਮਾਨ ਪਹੁੰਚ ਚੁੱਕਿਆ ਹੈਗਾ ਉਸ ਤੋਂ ਬਾਅਦ ਜਿਹੜਾ ਇੱਥੇ ਲੰਗਰ ਦੀ ਜਿਹੜੀ ਹੈ ਸੇਵਾ ਜਿਹੜੀ ਹੋਣੀ ਲੰਗਰ ਜਿਹੜਾ ਹੈ ਬਣਾਇਆ ਜਾਣਾ ਉਸਦੀਆਂ ਜਿਹੜੀਆਂ ਹੈਗੀਆਂ ਤਿਆਰੀਆਂ ਜਿਹੜੀਆਂ ਇੱਥੇ ਕੀਤੀਆਂ ਜਾ ਰਹੀਆਂ ਹੈਗੀਆਂ ਸਾਰੇ ਲੋਕਾਂ ਦੇ ਵਿੱਚ ਇੱਕ ਇਹ ਵੀ ਹੈ ਦੇਖਣ ਵਾਲੀ ਗੱਲ ਹੈ ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸੇਵਾ ਭਾਵ ਹੈ ਸੇਵਾ ਭਾਵ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਇੱਥੇ ਲੱਗੇ ਆ ਲੇਕਿਨ ਇਹਨਾਂ ਦੇ ਦਿਲ ਦੇ ਵਿੱਚ ਇੱਕ ਦਰਦ ਵੀ ਹੈ ਸਿੱਧੂ ਮੂਸੇਵਾਲੇ ਦੇ ਜਾਨ ਦਾ ਜਿਹੜਾ ਹੈਗਾ ਦਰਦ ਵੀ ਸਾਫ਼ ਤੌਰ 'ਤੇ ਜਿਹੜਾ ਝਲਕ ਰਿਹਾ ਹੈਗਾ ਅਤੇ ਕੁਛ ਲੋਕਾਂ ਨਾਲ ਵੀ ਆਪਾਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਹੈ ਕਿੱਥੋਂ ਆਏ ਅਸੀਂ ਜੀ ਫਤਿਹਗੜ੍ਹ ਸਾਹਿਬ ਸਰਹੰਦ ਤੋਂ ਆਏ ਸਰਹੰਦ ਤੋਂ ਹਾਂਜੀ ਹਾਂਜੀ ਇੱਕ ਇਹ ਵੀ ਹੈ ਕਿ ਮਤਲਬ ਲੰਗਰ ਦੀ ਸੇਵਾ ਤੁਸੀਂ ਨਿਭਾਉਂਦੇ ਹੋ ਲੇਕਿਨ ਜਿਹੜਾ ਸਿੱਧੂ ਮੂਸੇਵਾਲੇ ਦਾ ਜਾਨ ਦਾ ਇਹ ਵੀ ਦਰਦ ਜਿਹੜਾ ਸਾਰੇ ਲੋਕਾਂ ਨੂੰ ਹਾਂਜੀ ਹਾਂਜੀ ਬਹੁਤ ਜ਼ਿਆਦਾ ਦਰਦ ਹੈ ਜੀ ਸਾਨੂੰ ਇਸ ਚੀਜ਼ ਦਾ ਅਤੇ ਇਸੇ ਜੇ ਸਾਨੂੰ ਉਹਨਾਂ ਦੇ ਨਾਲ ਦਿਲ ਦੇ ਵਿੱਚ ਪਿਆਰ ਸੀ ਸਾਡਾ ਉਹਨਾਂ ਦੇ ਨਾਲ ਇਸੇ ਕਰਕੇ ਅਸੀਂ ਇਸ ਜਗ੍ਹਾ 'ਤੇ ਆਏ ਇਹਨਾਂ ਨੂੰ ਪ੍ਰਬੰਧ ਦੇ ਵਿੱਚ ਸੇਵਾ ਕਰ ਦੇਖ ਰਹੇ ਹਾਂ ਕਿ ਆਪਾਂ ਸੇਵਾ ਜਿਹੜੇ ਨਿਭਾ ਰਹੇ ਹਾਂ ਲੇਕਿਨ ਇੱਕ ਦਰਦ ਵੀ ਜਿਹੜਾ ਹੈਗਾ ਸਾਫ਼ ਤੌਰ 'ਤੇ ਸਾਰਿਆਂ ਦੇ ਦੇਖ ਸਕਦੇ ਆਪਾਂ ਚਲੋ ਹਾਂਜੀ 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 ਸਾਰਿਆਂ ਦੇ ਚਿਹਰਿਆਂ 'ਤੇ ਦਰਦ ਹੈ ਜੀ ਸਾਰੇ ਬਹੁਤ ਉਦਾਸ ਨੇ ਪਰ ਫਿਰ ਵੀ ਚਲੋ ਜੋ ਮਹਾਰਾਜ ਦਾ ਪਾਣਾ ਮੰਨਣਾ ਪੈਣਾ ਸਾਨੂੰ ਇਹ ਫਿਰ ਕਦੋਂ ਤੱਕ ਜਾਰੀ ਰਹੇਗਾ ਜੀ ਕੱਲ੍ਹ ਜਿਹੜਾ ਲੰਗਰ ਹੈਗਾ ਉਹ ਕਿੰਨੇ ਘੰਟੇ ਜਿਹੜਾ ਇੱਥੇ ਕੰਮ ਚੱਲੇਗਾ ਇਹ ਜੀ ਅੱਜ ਤਾਂ ਸਾਰੀ ਰਾਤ ਚੱਲੇਗਾ ਜੀ ਤਿਆਰੀ ਕਰਾਂਗੇ ਜੀ ਅੱਜ ਸਾਰੀ ਰਾਤ ਹਾਂਜੀ ਕੱਲ੍ਹ ਨੂੰ ਫਿਰ ਵਰਤਾਵਾਂਗੇ ਜੀ ਸਵੇਰੇ ਹਾਂਜੀ ਸੋ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਲੋਕ ਜਿਹੜੇ ਹੈਗੇ ਬੜੀ ਸੇਵਾ ਭਾਵ ਦੇ ਨਾਲ ਜਿਹੜਾ ਹੈਗਾ ਲੰਗਰ ਦੀ ਜਿਹੜੀ ਤਿਆਰੀ ਕਰ ਰਹੇ ਹੈ ਲੇਕਿਨ ਦਰਦ ਵੀ ਸਾਫ਼ ਜਿਹੜਾ ਤੁਸੀਂ ਉਹਨਾਂ ਦੀ ਅੱਖਾਂ 'ਚ ਦੇਖ ਸਕਦੇ ਹੋ ਕਿ ਲੋਕ ਹਰ ਵਰਗ ਦੇ ਲੋਕ ਜਿਹੜੇ ਹੈਗੇ ਉਹਨਾਂ ਨੂੰ ਸਿੱਧੂ ਮੂਸੇਵਾਲੇ 'ਤੇ ਜਾਣ ਦਾ ਜਿਹੜਾ ਹੈਗਾ ਦਰਦ ਹੈ ਇੱਕ ਲੋਕ ਜਿਹੜੇ ਹੈਗੇ ਕਾਫੀ ਜਿਹੜੇ ਹੈਗੇ ਇਸ ਚੀਜ਼ ਨੂੰ ਲੈ ਕੇ ਹੈ ਕਿ ਮਤਲਬ ਉਹਨਾਂ ਦੀ ਬੇਵਕਤੀ ਜਿਹੜੀ ਮੌਤ ਹੈ ਉਹਨਾਂ ਦਾ ਜਿਹੜਾ ਕਤਲ ਜਿਹੜਾ ਹੋਇਆ ਹੈਗਾ ਉਸਦਾ ਇਨਸਾਫ ਵੀ ਜਿਹੜਾ ਹੈਗਾ ਉਹਨਾਂ ਨੂੰ ਮਿਲਣਾ ਚਾਹੀਦਾ ਹੈਗਾ
होर भी जिहड़े अपने इत्थे जिहड़े संगत जिहड़े आए आ उहनां दे नाल आपां गल करांगे कि कित्थों आए, किस तरह का जिहड़ा लंगर जिहड़ा हैगा, किस तरह की तैयारी जिहड़ी चल रही हैगी। सति श्री अकाल जी, किस तरह की तैयारी चल रही है जी लंगर की, कित्थों आए? असीं गुरद्वारा श्री फतेहगढ़ साहब तों आए हां ਅਤੇ ਪਰਿਵਾਰ ਦੀ ਮੰਗ ਨੂੰ ਮੁੱਖ ਰੱਖਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਇੱਥੇ ਰਸਦ ਆ ਉਹ ਪਰਿਵਾਰ ਵੱਲੋਂ ਭੇਜੀ ਗਈ ਆ, ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਵੱਡੇ ਪ੍ਰਬੰਧ ਕਰਦੀ ਆ। ਪਰਿਵਾਰ ਨੇ ਅਪੀਲ ਕੀਤੀ ਸੀ ਵੀ ਜਿਹੜਾ ਇਹ ਪ੍ਰਬੰਧ ਆ ਵਰਤਾਉਣ ਦਾ ਬਣਾਉਣ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇ। ਅਸੀਂ ਜੋ ਕਿ ਇੱਕ ਸਿੱਧੂ ਮੂਸੇਵਾਲਾ ਸਿੱਖ ਨੌਜਵਾਨ ਸੀ, ਦਸਤਾਰ ਬੰਨਦਾ ਸੀਗਾ, ਸਿੱਖੀ ਨੂੰ ਪ੍ਰਮੋਟ ਕਰਦਾ ਸੀ, ਅਤੇ ਬੜਾ ਦੁੱਖ ਹੋਇਆ ਉਹਦੀ ਇਸ ਮੌਤ 'ਤੇ। ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ, ਗੁਰਦੁਆਰਾ ਸ੍ਰੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਅਤੇ ਹੋਰ ਗੁਰਦੁਆਰਾ ਸਾਹਿਬਾਨਾਂ ਤੋਂ ਸੇਵਾਦਾਰ ਸਮੁੱਚਾ ਸਟਾਫ ਲੰਗਰ ਬਣਾਉਣ ਅਤੇ ਵਰਤਾਉਣ ਲਈ ਇੱਥੇ ਪਹੁੰਚਿਆ। ਕਾਫੀ ਗੁਰਦੁਆਰਾ ਸਾਹਿਬ ਤੋਂ ਹੋਰ ਵੀ ਸੰਗਤ ਜਿਹੜੇ ਆਏ ਸੀ? ਹਾਂਜੀ, ਇੱਥੇ ਜਿਹੜੇ ਵੱਖੋ ਵੱਖਰੇ ਲਵੇ ਗੁਰਦੁਆਰਾ ਸਾਹਿਬ ਨੇ, ਲੋਕਲ ਕਮੇਟੀਆਂ ਨੇ ਜਾਂ ਹੋਰ ਪਿੰਡਾਂ ਦੀ ਸੰਗਤ ਆ, ਉਹ ਵੀ ਬਹੁਤ ਹੁੰਮ ਹੁਮਾ ਕੇ ਇਸ ਪ੍ਰੋਗਰਾਮ 'ਚ ਪਹੁੰਚ ਰਹੀ ਹੈ। ਸੋ ਦੇਖਿਆ ਕਿ ਕਿਸ ਤਰ੍ਹਾਂ ਦੀ ਜਿਹੜੀ ਤਿਆਰੀ ਚੱਲ ਰਹੀ ਹੈ ਵੱਡੇ ਪੱਧਰ 'ਤੇ, ਜਿਹੜੀ ਇਸ ਤਰ੍ਹਾਂ ਦੀ ਤਿਆਰੀ ਨੂੰ ਕਰਨ ਲਈ ਕਾਫੀ ਜਿਹੜੀ ਹੈਗੀ ਮੁਸ਼ੱਕਤ, ਜਿਹੜੀ ਕਾਫੀ ਮਿਹਨਤ ਜਿਹੜੀ ਹੁੰਦੀ ਹੈ। ਲੇਕਿਨ ਤੁਸੀਂ ਦੇਖਿਆ ਕਿ ਵੱਖ ਵੱਖ ਗੁਰਦੁਆਰਾ ਸਾਹਿਬ ਤੋਂ ਜਿਹੜੇ ਹੈਗੇ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਹੈਗੀਆਂ, ਜੋ ਸੇਵਾ ਨਿਭਾ ਰਹੀਆਂ ਹੈਗੀਆਂ, ਲੰਗਰ ਦੀ ਲੰਗਰ ਬਣਾਉਣ ਦੀ ਜਿਹੜੀ ਹੈਗੀ ਤਿਆਰੀ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਪੂਰੇ ਦੇ ਪੂਰੇ ਜਿਹੜਾ ਹੈਗਾ ਸ਼ੈੱਡ ਹੈਗਾ, ਜਿਹੜਾ ਅਨਾਜ ਮੰਡੀ ਮਾਨਸਾ ਦਾ ਜਿਹੜਾ ਸ਼ੈੱਡ ਹੈਗਾ, ਉੱਥੇ ਜਿਹੜਾ ਹੈਗਾ ਇਹ ਲੰਗਰ ਦੀ ਜਿਹੜੀ ਸੇਵਾ, ਜਿਹੜੀ ਸ਼ੁਰੂਆਤ ਜਿਹੜੀ ਇੱਥੇ ਹੋ ਰਹੀ ਹੈ, ਅਤੇ ਅੱਜ ਪੂਰੀ ਰਾਤ ਜਿਹੜਾ ਹੈਗਾ ਇੱਥੇ ਜਿੰਨੇ ਵੀ ਸੰਗਤ ਜਿਹੜੀ ਆਈ ਹੈਗੀ ਉਹ ਸੇਵਾ ਨਿਭਾਉਣਗੇ, ਅਤੇ ਕੱਲ੍ਹ ਇਹੀ ਲੰਗਰ ਜਿਹੜਾ ਹੈਗਾ ਲੋਕਾਂ ਤੱਕ, ਜੋ ਵੀ ਆਈ ਹੋਈ ਸੰਗਤ ਹੈ ਜਿਹੜੀ ਸ਼ਰਧਾਂਜਲੀ ਪ੍ਰੋਗਰਾਮ ਦੇ ਵਿੱਚ ਪਹੁੰਚਣਗੇ, ਉਹਨਾਂ ਨੂੰ ਜਿਹੜਾ ਹੈਗਾ ਛਕਾਇਆ ਜਾਵੇਗਾ। ਅਵਤਾਰ ਸਿੰਘ ਦੇ ਨਾਲ ਸੰਦੀਪ ਸ਼ੁਕਲ, ਬੋਲੀ ਹੋਲੀ ਬਾਬਾ, ਮਾਨਸਾ।